सत श्री अकाल सारिआं नूं, मैं दीपिका एक बार फिर लेके आई हाँ तुहाडा अपना फेवरेट शो स्टार डायरीज तुहाडे अपने फेवरेट चैनल अड्डी टप्पा म्यूजिक ते। जिवें कि असीं वादा कीता सी तुहाडे लई असीं एक सरप्राइज़ लैके आवांगे। पहला सरप्राइज़ तां इह है कि इह जिहड़ा शो स्टार डायरीज़ है हुण असीं कदे वी रिलीज़ कर सकदे हाँ, सो यूट्यूब चैनल ते नोटिफिकेशन दी जरूर वेट करना कि इह शो कदों आ रिहा है। दूजा सरप्राइज़ इह है, अज असीं जिहड़ी हस्ती नाल तुहानूं रूबरू कराउण जा रहे हाँ, उन्हां ने दिलजीत दोसांझ नूं पटियाला पैग लाउण ते मजबूर करता सी। स्टेशन मूवी भी जिन्हां की एक्टिंग की बहुत ही ज़्यादा तारीफ हुई सी, ते पंजाब दा नाम जिन्हां ने बाहर ऑस्ट्रेलिया विच भी बहुत रोशन किया। हाँ जी, मैं गल कर रही हाँ दिलजोत जी। सत श्री अकाल दिलजोत जी। सत श्री अकाल जी, सारिआं नूं मेरे वल्लों प्यार भरी सत श्री अकाल ते अड्डी टप्पा म्यूजिक दा थैंक्स कि मैनूं तुहाडे रूबरू होण दा एक मौका मिलिया। दिलजोत जी, सब तो पहले तो मैं तुहाडा शुक्रिया करती हाँ कि तुसीं साडे शो विच आए। थैंक यू जी, थैंक यू सो मच। पहले सानू ये दसो कि तुहाडी पर्सनल लाइफ बारे, कि सारी ऑडियंस तुहाडी इन्नी वड्डी फैन फॉलोइंग है, वो सारे तुहानू जानना चाहते हैं, तुहाडे बैकग्राउंड नू, तुसीं किधरों आए, तुहाडी एजुकेशन। हाँ जी दीपिका, वैसे बिकॉज सारे सरोते मेरे अपने ही ने, मेरी एक फैमिली वांगू ने, सो मैं कई बार अपने फेसबुक इंस्टाग्राम पेजिस से जो लाइव जानी हाँ, सो मैं इन्हां नाल गलबात करती रहनी हाँ अबाउट माई लाइफ। सो टॉकिंग अबाउट माई एजुकेशन जी, मैं अपनी ग्रैजुएशन की है साइकोलॉजी ऑनर्स से जर्नलिज्म जी सी जी सैक्टर 11 पंजाब यूनीवर्सिटी, तो मैं अपनी यूनीवर्सिटी विच टॉप किया इन माई ग्रैजुएशन, एंड फिर मैं मास्टर्स की इन ह्यूमन राइट्स, तो मैं फिर अपनी यूनीवर्सिटी टॉप किया पंजाब यूनीवर्सिटी चंडीगढ़। सो दो बार मैनू यूनीवर्सिटी गोल्ड मैडल मिल चुके हैं, एंड बिफोर दैट स्कूलिंग मेरी दिल्ली पब्लिक स्कूल चंडीगढ़ की रही है। सो अकैडमिकली मैं हमेशा बहुत अच्छी रही, एंड बट ये सीगा कि नाल नाल सिंगिंग करना, एक्टिंग करना हमेशा मेरा शौक रहा, मेरा पैशन रहा। सो जदों मेरी स्टडीज़ कंप्लीट हुई चंगी तरह, दैन आई थॉट कि हुण इसनों अपना प्रोफेशन बनाइए। एंड बाकी फैमिली च हैव एन एल्डर ब्रदर, मेरे पेरेंट्स डॉक्टर्स ने, सीनियर डॉक्टर्स ने, एंड बहुत सपोर्ट रही उन्हां दी हमेशा तो। आई एम वेरी लकी टू हैव अ फैमिली लाइक दैट, जिन्हां दी इन्नी सपोर्ट रही, इन्ना प्यार मिलता उन्हां तो, बिकॉज मैं लगता है सपोर्ट बिना कुछ नहीं कर सकते, है ना। तुसीं हुण जिवें बॉलीवुड मूवीज कर रहे हो, हाँ जी, तुहाडी कोई इंस्पीरेशन रही है छोटे हुंदे तो जिन्हों देख के तुसीं कहिंदे सी कि मैं इंज वांग बनना है? दीपिका सच्ची दसां तां कोई भी एक इंस्पीरेशन नहीं रही कि मैं सिर्फ एक ही बंदे नूं या किसी भी एक आर्टिस्ट नूं फॉलो किया, ये नहीं रहा। बिकॉज मेरी परसनैलिटी कुछ इदा दी है कि मैं हर एक तो कुछ ना कुछ सीखती हाँ, बिल्कुल, चाहे वह मेरे कोलीग्स ने इंडस्ट्री, चाहे मेरे फ्रेंड्स ने एक्टर्स सिंगर्स, है ना, तो हर एक तो मैं कुछ ना कुछ सीखती हाँ। सो ये नहीं है कि मैं किसी एक इंस्पीरेशन से अपने आप को लिमिट नहीं किया, बट यस, घर अगर गल करिए तो बचपन तो मेरे पेरेंट्स जरूर इंस्पीरेशन रहे हैं, बिकॉज दे आर सो हार्ड वर्किंग, एंड उन्होंने देखते दे हुए, है ना, इन्नी वो दिलों जाना मेहनत करते आए हैं। सो आई थिंक वो जरूर एक बनया। बाकी इस लाइन की गल करिए तो आई ट्राई एंड लर्न हर एक तो ही, बिल्कुल। पटियाला पैग गाना शूट करना है ना दिलजीत दोसांझ नाल, एंड उन्हां दा बहुत वड्डा एक सिंगल ट्रैक है, सो असीं चाहुंदे आ कि तुसीं इस ट्रैक च हिस्सा बनो उन्हां दे नाल, उन्हां दे ऑपोजिट। सो ऑब्वियसली मैं बहुत खुश हुई, बिकॉज मैनू लग्गिया कि उन्हां नाल आना इज अ बिग थिंग, एंड इहदे च करन लई बहुत कुछ सीगा। तुसीं गाना देखा होणा कि लड़की दा किन्ना लंबा किरदार है उहदे च, है ना, मैनू ऑलमोस्ट वन डे पहला दस्या उन्हां ने कि जी कल ही अपना शूट है, एंड वो अज आए ने दिलजीत, एंड विल बी डूइंग इट टुमोरो, ते बड़ी खुशी हुई, एंड मैनू बस एकदम एक्साइटमेंट हुई कि हाँ हाँ आपां करिए। सो उस तो बाद ऑडियंस ने वर्ल्ड वाइड बहुत प्रेज की परफॉर्मेंस नू लैके, एंड गाना बहुत वड्डा हिट होया, है ना, एंड अज तक मैनू मैसेजेस आउंदे ने कि जी तुहाडी जिहड़ी परफॉर्मेंस सीगी उहदे जो लाजवाब सी। सो इट्स बीन अ ह्यूज हिट, एंड मैं सारिआं दा शुकराना करना चाहूँगी ऑडियंस दा जिन्हां ने इन्ना प्यार उस लई दित्ता जी। ਤੁਹਾਨੂੰ ਵੈਸੇ ਦਿਲਜੀਤ ਦੋਸਾਂਝ ਜੀ ਨਾਲ ਕੰਮ ਕਰਕੇ ਕਿਵੇਂ ਦਾ ਲੱਗਾ? ਬੜਾ ਅੱਛਾ ਲੱਗਿਆ, ਮੇਰੇ ਕੋਲ ਲਵਸ ਨਹੀਂ ਹੈ, ਇਜ਼ ਅ ਬ੍ਰਿਲੀਅੰਟ ਆਰਟਿਸਟ, ਬਹੁਤ ਹੀ ਪ੍ਰੋਫੈਸ਼ਨਲ ਨੇ, ਐਂਡ ਵੈਰੀ ਟੈਲੈਂਟਡ, ਸਭ ਨੂੰ ਪਤਾ ਆਪਾਂ ਨੂੰ, ਸੋ ਆਈ ਐਮ ਲੱਕੀ ਟੂ ਬੀ ਅ ਪਾਰਟ ਉਹਦਾ। ਜਿਹੜੀ ਤੁਹਾਡੀ ਮੂਵੀ ਹੈ ਟੇਸ਼ਨ, ਹਾਂਜੀ, ਉਸ 'ਚ ਤੁਸੀਂ ਜਿਹੜਾ ਕਿਰਦਾਰ ਨਿਭਾਇਆ ਉਹਦੀ ਇੱਕੋਦਮ ਟਰਾਂਸਫੋਰਮੇਸ਼ਨ ਹੁੰਦੀ ਹੈ, ਪਹਿਲੇ ਉਹ ਮਾਡਰਨ ਫਿਰ ਉਹ ਦੇਸੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਇੱਕ ਐਸੀ ਫਿਲਮ ਹੈ ਜੋ ਬਹੁਤ ਡੀਅਰ ਰਹੇਗੀ ਮੈਨੂੰ ਹਮੇਸ਼ਾ, ਅਤੇ ਜਦੋਂ ਮੈਂ ਫਸਟ ਟਾਈਮ ਮਿਲੀ ਆਪਣੀ ਟੀਮ ਨੂੰ, ਰਾਈਟਰ ਉਹਨਾਂ ਦੇ ਪ੍ਰਿੰਸ ਕਮਲਜੀਤ ਸਿੰਘ ਜੀ ਸੀ, ਡਾਇਰੈਕਟਰ ਸੁਖਬੀਰ ਜੀ, ਐਂਡ ਪ੍ਰੋਡਿਊਸਰ ਸੀਗੇ ਗੁੜਗਾਓਂ ਹਰਿਆਣਾ ਵਾਲੀ ਸਾਈਡ ਤੋਂ,
ਤੇ ਉਹ ਕਹਿੰਦੇ ਜੀ ਅਸੀਂ ਬਹੁਤ ਦੂਰ ਦੂਰ ਜਾ ਕੇ ਵੀ ਆਡੀਸ਼ਨਸ ਕੀਤੀਆਂ ਬਿਕੋਜ਼ ਸਾਡੇ ਰਾਈਟਰ ਕਹਿੰਦੇ ਨੇ ਕਿ ਜਿੰਨੀ ਦਾ ਜੋ ਕਿਰਦਾਰ ਹੈ ਉਹ ਸਾਨੂੰ ਉਹੀ ਚਾਹੀਦਾ ਜੋ ਉਹਨਾਂ ਨੇ ਬੁਣਿਆ ਸਟੋਰੀ ਵਿੱਚ ਬਿਕੋਜ਼ ਉਹ ਕੈਰੇਕਟਰ ਇੱਕ ਬਹੁਤ ਹੀ ਡਿਮਾਂਡਿੰਗ ਕੈਰੇਕਟਰ ਸੀਗਾ ਕੁੜੀ ਨੂੰ ਪੰਜਾਬੀ ਚੰਗੀ ਤਰ੍ਹਾਂ ਬੋਲਣੀ ਆਉਣੀ ਚਾਹੀਦੀ ਸੀ ਐਂਡ ਫਿਰ ਕੁੜੀ ਨੇ ਦੋ ਕੈਰੇਕਟਰਸ ਐਕਟਰਸ ਨੇ ਵੇਰੀਏਸ਼ਨ ਦਿਖਾਉਣੀ ਸੀਗੀ ਸੋ ਇਟ ਵਾਜ਼ ਵੈਰੀ ਚੈਲੇਂਜਿੰਗ ਅਤੇ ਮੈਨੂੰ ਪਰਸਨਲੀ ਬਹੁਤ ਅੱਛਾ ਲੱਗਿਆ ਕਰਕੇ ਬਿਕੋਜ਼ ਪਹਿਲਾਂ ਇੱਕ ਮਾਡਰਨ ਲੜਕੀ ਹੈ ਜਿਹੜੀ ਯੂਕੇ ਤੋਂ ਆਈ ਹੈ ਨਾ ਜਿਵੇਂ ਦੈਨ ਫਿਰ ਉਹ ਹੈਪੀ ਰਾਏ ਕੋਟੀ ਟੇਸ਼ਨ ਦਾ ਰੋਲ ਪਲੇ ਕਰ ਰਹੇ ਸੀਗੇ ਦੇਸੀ ਜਿਹਾ ਮੁੰਡਾ ਸੋ ਉਹਨਾਂ ਦੇ ਪਿਆਰ ਵਿੱਚ ਡੁੱਬ ਕੇ ਉਹਨੇ ਕਿਵੇਂ ਦੇਸੀ ਹੋ ਜਾਣਾ ਉਹ ਇੱਕ ਸਟੋਰੀ ਬਹੁਤ ਅੱਛੀ ਬੁਣੀ ਉਹਨਾਂ ਨੇ ਐਂਡ ਲੋਕਾਂ ਨੇ ਕਾਫੀ ਸਰਹਾਇਆ ਉਸਨੂੰ ਐਂਡ ਅਗੇਨ ਮੇਰੀ ਪਰਫੋਰਮੈਂਸ ਨੂੰ ਲੈ ਕੇ ਬਹੁਤ ਐਪਰੀਸ਼ੀਏਸ਼ਨ ਮਿਲੀ ਮੈਨੂੰ ਥਰੂ ਆਊਟ ਫਿਲਹਾਲ ਤੁਹਾਡੀ ਹਜੇ ਮੰਥ ਪਹਿਲੇ ਇੱਕ ਮੂਵੀ ਵੀ ਰਿਲੀਜ਼ ਹੋਈ ਆ ਹਾਂਜੀ ਯਾਰਨ ਮੁੱਲੇ 2 ਉਸ ਬਾਰੇ ਕੀ ਕਹਿਣਾ ਚਾਹੋਗੇ ਯਾਰਨ ਮੁੱਲੇ 2 ਦਾ ਜੀ ਐਸ ਵੀ ਨੋ ਕਿ ਪਹਿਲੀ ਵਾਲੀ ਵੀ ਬਹੁਤ ਹਿੱਟ ਸੀ ਤੇ ਉਹਦੀ ਇੱਕ ਬੇਸ ਆਡੀਅੰਸ ਆਲਰੇਡੀ ਸੀਗੀ ਐਂਡ ਜਦੋਂ ਫਿਲਮ ਦੀ ਇਨਫੈਕਟ ਸ਼ੂਟਿੰਗ ਹੋ ਰਹੀ ਸੀ ਤੇ ਸਾਡੀ ਕੁਝ ਪ੍ਰੈਸ ਰਿਲੀਜ਼ਸ ਹੋ ਗਈਆਂ ਸੀਗੀਆਂ ਤੇ ਮੈਨੂੰ ਉਦੋਂ ਤੋਂ ਲੈ ਕੇ ਮੈਸੇਜਸ ਆਉਂਦੇ ਸੀ ਜੀ ਯਾਰਨ ਮੁੱਲੇ 2 ਕਦੋਂ ਆਉਗੀ ਬਿਕੋਜ਼ ਇੱਕ ਬੇਸ ਆਡੀਅੰਸ ਹੁੰਦੀ ਹੈ ਇਹਨਾਂ ਫਿਲਮਸ ਦੀ ਜਿਹੜੀ ਕਿ ਸੀਕੁਅਲਸ ਹੁੰਦੀਆਂ ਤੇ ਇਹਦੇ 'ਚ ਮੈਂ ਫਸਟ ਮੇਨ ਲੀਡ ਦਾ ਕਿਰਦਾਰ ਨਿਭਾਰੀ ਸੀਗੀ ਸਬਰ ਨਾਂ ਦਾ ਰੋਲ ਆ ਮੇਰਾ ਇਹਦੇ 'ਚ ਸੋ ਇੱਕ ਐਂਟਰਟੇਨਿੰਗ ਫਿਲਮ ਸੀ ਯਾਰਨ ਮੁੱਲੇ 2 ਜਿਹਦੇ ਵਿੱਚ ਬਹੁਤ ਹਿੱਟ ਵੀ ਗਈ ਹੈ ਐਂਡ ਕਾਫੀ ਗਲੈਮਰ ਵੀ ਸੀਗਾ ਪਲੱਸ ਟੂਵਰਡਸ ਦੀ ਐਂਡ ਜਾ ਕੇ ਥੋੜਾ ਬਹੁਤ ਮੈਸੇਜ ਦੇਣ ਦੀ ਵੀ ਕੋਸ਼ਿਸ਼ ਕੀਤੀ ਹੈ ਸੋ ਸੌਂਗਸ ਬਹੁਤ ਅੱਛੇ ਸੀਗੇ ਫਿਲਮ ਦੇ ਹਾਂਜੀ ਹੁਣ ਆਪਾਂ ਇਹ ਗੱਲ ਕਰਨਾ ਚਾਹੁੰਦੇ ਹਾਂ ਕਿ ਦਿਲਜੋਤ ਹਾਂਜੀ ਪਹਿਲੇ ਤਾਂ ਉਹ ਟ੍ਰੇਨਡ ਡਾਂਸਰ ਹਾਂਜੀ ਪੰਜਾਬ ਯੂਨੀਵਰਸਿਟੀ 2 ਵਾਰੀ ਗੋਲਡ ਮੈਡਲਿਸਟ ਹਾਂਜੀ ਡਾਕਟਰ ਪੇਰੈਂਟਸ ਡਾਕਟਰ ਹਾਂਜੀ ਫਿਰ ਉਹ ਐਕਟਿੰਗ ਲਾਈਨਸ ਹਾਂਜੀ ਤੁਸੀਂ ਇੰਨੀ ਸਾਰੀ ਵੇਰੀਏਸ਼ਨ ਇੱਕ ਹੀ ਲਾਈਫ 'ਚ ਦਿਖਾਤੀ ਕੁਛ ਹੋਰ ਰਹਿ ਗਿਆ ਹੋਵੇ ਤਾਂ ਉਹ ਵੀ ਦੱਸ ਦਿਓ ਆਪਣਾ ਆਈ ਥਿੰਕ ਸਿੰਗਿੰਗ ਰਹਿ ਗਈ ਸੀ ਬਿਕੋਜ਼ ਸਿੰਗਿੰਗ ਮੈਂ ਛੋਟੇ ਹੁੰਦੇ ਤੋਂ ਬਹੁਤ ਬਚਪਨ ਤੋਂ ਰਿਆਜ਼ ਕਰਦੀ ਆ ਰਹੀ ਹਾਂ ਹੁਣ ਵੀ ਕਰਦੀ ਹਾਂ ਅਤੇ ਮੈਨੂੰ ਲੱਗਿਆ ਕਿ ਹੁਣ ਇੱਕ ਸਿੰਗਲ ਟਰੈਕ ਲਈ ਜੋ ਮੈਂ ਸੋਚਿਆ ਸੀ ਕਿ ਆਡੀਅੰਸ ਨੂੰ ਆਪਾਂ ਦੇਈਏ ਆਪਣੇ ਵੱਲੋਂ ਬੈਸਟ ਕਰਕੇ ਹੈ ਨਾ ਉਹ ਹੁਣ ਰੈਡੀ ਹੈ ਬਿਲਕੁਲ ਸੋ ਉਹ ਤੇਰੇ ਰੰਗ ਜਿਹੜਾ ਟਰੈਕ ਆ ਰਿਹਾ ਇਟਸ ਅ ਰੋਮਾਂਟਿਕ ਟਰੈਕ ਅਤੇ 9 ਫਰਵਰੀ ਨੂੰ ਰਿਲੀਜ਼ ਹੋਏਗਾ ਬਿਕੋਜ਼ ਇੱਕ ਰੋਮਾਂਟਿਕ ਟਰੈਕ ਹੈ ਅਤੇ ਵੈਲੰਟਾਈਨ ਦੇ ਨਜ਼ਦੀਕ ਰਿਲੀਜ਼ ਹੋਏਗਾ ਅਤੇ ਇੱਕ ਮਾਹੌਲ ਹੋਏਗਾ ਬਟ ਆਈ ਐਮ ਸ਼ੋਰ ਜਿਹੜਾ ਉਹ ਟਰੈਕ ਹੈ ਉਹਨੂੰ ਸਾਰੇ ਲੋਕ ਬਹੁਤ ਪਸੰਦ ਕਰਨਗੇ ਆਡੀਅੰਸ ਬਹੁਤ ਪਿਆਰ ਦੇਗੀ ਸੀ ਮੈਂ ਸਾਰੇ ਫੈਨਸ ਨੂੰ ਕਹਿਣਾ ਚਾਹੁੰਦੀ ਹਾਂ ਕਿ ਹੁਣ ਤੁਹਾਨੂੰ ਇੱਕ ਹੋਰ ਨਵੀਂ ਸਾਈਡ ਦਿਖੇਗੀ ਦਿਲਜੋਤ ਜੀ ਦੀ ਜੋ ਕਿ ਹੈ ਸਿੰਗਰ ਦੀ ਸਾਈਡ ਤੁਸੀਂ ਸਾਰੇ ਜਣੇ ਬਹੁਤ ਪਸੰਦ ਕਰੋਗੇ ਉਸ ਗਾਣੇ ਨੂੰ ਯਾਦ ਰੱਖਣਾ 9 ਫਰਵਰੀ ਡੇਟ ਹੈ ਹਾਂਜੀ ਬਿਲਕੁਲ ਸੋ ਆਪਾਂ ਗਾਣੇ ਦੀ ਅਗਰ ਗੱਲ ਕਰਦੇ ਹਾਂ ਤਾਂ ਇਹਦੇ ਲਿਰਿਕਸ ਕਿੰਗ ਗਰੇਵਾਲ ਜੀ ਨੇ ਲਿਖੇ ਨੇ ਐਂਡ ਮਿਊਜ਼ਿਕ ਦਲਜੀਤ ਸਿੰਘ ਜੀ ਦਾ ਵੀਡੀਓ ਟਰੂ ਮੇਕਰਸ ਨੇ ਬਣਾਈ ਹੈ ਬਹੁਤ ਹੀ ਟੈਲੈਂਟਡ ਟੀਮ ਹੈ ਉਹਨਾਂ ਦੀ ਦਿਲਸ਼ੇਰ ਸਿੰਘ ਐਂਡ ਖੁਸ਼ਪਾਲ ਸਿੰਘ ਐਂਡ ਸਭ ਤੋਂ ਵੱਡੀ ਸਪੋਰਟ ਜਿਹਨਾਂ ਦੀ ਰਹੀ ਹੈ ਲੋਕਧੁਨ ਟੀਮ ਲੋਕਧੁਨ ਟੀਮ ਦੇ ਅੰਡਰ ਲੇਬਲ ਦੇ ਅੰਡਰ ਆਪਣਾ ਇਹ ਗੀਤ ਤੇਰੇ ਰੰਗ ਆਏਗਾ ਐਜ਼ ਅ ਸਿੰਗਲ ਟਰੈਕ ਸੋ ਬਹੁਤ ਹੀ ਐਫੀਸ਼ੀਐਂਟ ਟੀਮ ਹੈ ਐਂਡ ਇਟਸ ਬੀਨ ਸੋ ਗੁੱਡ ਵਰਕਿੰਗ ਵਿਦ ਦੈਮ ਲੋਕਧੁਨ ਨਾਲ ਐਂਡ ਹੁਣ ਸਾਰਿਆਂ ਨੇ ਜੀ 9 ਤਰੀਕ ਦੀ 9 ਫਰਵਰੀ ਦੀ ਉਡੀਕ ਕਰਨੀ ਹੈ ਜਦੋਂ ਅਸੀਂ ਵੀਡੀਓ ਵੀ ਪਲਾਨ ਕਰਦੇ ਸੀਗੇ ਅਤੇ ਰੋਮਾਂਟਿਕ ਟਰੈਕ ਹੈ ਹੈ ਨਾ ਅਤੇ ਅਸੀਂ ਸੋਚਿਆ ਕਿ ਇੱਕ ਪੰਜਾਬੀ ਲੁੱਕ ਵਿੱਚ ਗਾਣੇ ਨੂੰ ਲੈ ਕੇ ਆਈਏ ਬਿਕੋਜ਼ ਆਪਣੇ ਪੰਜਾਬੀ ਸਰੋਤੇ ਹੈ ਨਾ ਚਾਹੇ ਉਹ ਇੰਡੀਆ 'ਚ ਬੈਠੇ ਨੇ ਚਾਹੇ ਉਹ ਐਬਰੋਡ ਕੈਨੇਡਾ ਯੂਕੇ ਆਸਟ੍ਰੇਲੀਆ US ਕਿਤੇ ਵੀ ਬੈਠੇ ਨੇ ਹੈ ਨਾ ਬਿਕੋਜ਼ ਪੰਜਾਬੀ ਛਾਏ ਹੋਏ ਨੇ ਆਲ ਓਵਰ ਦਾ ਵਰਲਡ ਬਿਲਕੁਲ ਮੇਰੀ ਆਪਣੀ ਪਰਸਨਲ ਇਹ ਖੁਆਇਸ਼ ਸੀਗੀ ਕਿ ਮੈਂ ਇੱਕ ਪੰਜਾਬੀ ਲੁੱਕ ਵਿੱਚ ਆਪਣੀ ਪਹਿਲੀ ਵੀਡੀਓ ਲੈ ਕੇ ਆਵਾਂ ਬਿਕੋਜ਼ ਮੈਂ ਖੁਦ ਇੱਕ ਪੰਜਾਬੀ ਹਾਂ ਹਾਂਜੀ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਜਿਵੇਂ ਸਾਰੀ ਬਾਲੀਵੁੱਡ ਦੀ ਐਕਟ੍ਰੈਸਿਸ ਹੈ ਉਹ ਵੀ ਹਾਲੀਵੁੱਡ ਵੱਲ ਨੂੰ ਜਾ ਰਹੀਆਂ ਪਰ ਪੰਜਾਬ ਨੂੰ ਵੈਸੇ ਮਾਣ ਹੋਣਾ ਚਾਹੀਦਾ ਕਿ ਤੁਸੀਂ ਵੀ ਇੱਕ ਹਾਲੀਵੁੱਡ ਮੂਵੀ ਕਰ ਰਹੇ ਹੋ 5 weddings ਬਿਲਕੁਲ ਤੇ ਇਹ ਤੇਰੇ ਰੰਗ ਗਾਣਾ ਵੀ ਉੱਥੇ ਐਜ਼ ਅ ਗਾਣਾ ਸਿਲੈਕਟ ਹੋਇਆ ਪਲੇਬੈਕ ਲਈ ਤੁਸੀਂ ਉਸ ਮੂਵੀ ਲਈ ਕੁਝ ਕਹਿਣਾ ਚਾਹੁੰਦੇ ਹੋ ਹਾਂਜੀ ਹਾਲੀਵੁੱਡ ਫਿਲਮ 5 weddings ਵਿੱਚ ਮੈਂ ਕੀਤਾ ਸੀ ਸਾਈ ਹਰੂ ਫਿਲਮ ਨੂੰ ਐਂਡ ਆਈ ਐਮ ਐਕਟਿੰਗ ਇਨ ਦੈਟ ਫਿਲਮ ਹਰਲੀਨ ਨਾਂ ਦਾ ਮੇਰਾ ਕੈਰੈਕਟਰ ਹੈ ਇੱਕ ਕੁੜੀ ਜਿਹੜੀ ਕਿ ਯੂਕੇ ਵਿੱਚ ਜੰਮੀ ਪਲੀ ਹੈ ਇੰਡੀਅਨ ਗਰਲ ਐਂਡ ਉਹ ਪੰਜਾਬ ਆਉਂਦੀ ਹੈ ਆਪਣੀ ਵੈਡਿੰਗ ਲਈ ਸੋ ਇੱਕ ਬਹੁਤ ਹੀ ਪਿਆਰੀ ਸਕ੍ਰਿਪਟ ਹੈ ਉਸ ਫਿਲਮ ਦੀ ਇੰਡੋ ਅਮੈਰੀਕਨ ਫਿਲਮ ਹੈ ਐਂਡ ਜਿੱਦਾਂ ਤੁਸੀਂ ਕਿਹਾ ਇੱਕ ਕਾਇੰਡ ਆਫ ਬੰਪਰ ਸਰਪ੍ਰਾਈਜ਼ ਆਪਣੇ ਗਾਣੇ ਨਾਲ ਐਸੋਸੀਏਟਡ ਇਹ ਹੈ ਕਿ ਇਹੀ ਵਾਲਾ ਗਾਣਾ ਆਪਣਾ ਸਿੰਗਲ ਟਰੈਕ ਤੇਰੇ ਰੰਗ ਉਹਦੇ ਵਿੱਚ ਪਲੇਬੈਕ ਵੀ ਸਿਲੈਕਟ ਹੋਇਆ ਚੂਜ਼ ਹੋਇਆ ਉਹਦੇ 'ਚ ਸੋ ਉਹਦੇ ਵਿੱਚ ਵੀਡੀਓ ਨਰਗਿਸ ਫਾਕਰੀ ਅਤੇ ਰਾਜਕੁਮਾਰ ਰਾਓ ਅਤੇ ਫਿਲਮਾਉਣਗੇ ਐਂਡ ਆਪਣੀ ਉਹ ਫਿਲਮ ਕੈਨਸ ਫਿਲਮ ਫੈਸਟੀਵਲ 'ਚ ਰਿਲੀਜ਼ ਹੋਏਗੀ ਤੁਹਾਡੀ ਇੱਕ ਹੋਰ ਫਿਲਮ ਬਾਰੇ ਬਹੁਤ ਜ਼ਿਆਦਾ ਚਰਚਾ ਹੈ ਕਿ ਪੰਜਾਬੀ ਬਾਈ ਨੇਚਰ ਉਹਦੇ ਵਿੱਚ ਤੁਹਾਡੀ ਕੈਮਿਸਟਰੀ ਦੀ ਵੀ ਬਹੁਤ ਜ਼ਿਆਦਾ ਤਾਰੀਫ ਹੋ ਰਹੀ ਤੁਸੀਂ ਉਸ ਬਾਰੇ ਕੁਝ ਕਹਿਣਾ ਚਾਹੋਗੇ ਹਾਂਜੀ ਪੰਜਾਬੀ ਬਾਈ ਨੇਚਰ ਗੁਰਬੀਰ ਗਰੇਵਾਲ ਜੀ ਨੇ ਡਾਇਰੈਕਟ ਕੀਤੀ ਹੈ ਬਹੁਤ ਮੈਂ ਉਹਨਾਂ ਨੂੰ ਰਿਸਪੈਕਟ ਕਰਦੀ ਹਾਂ ਐਂਡ ਹਮੇਸ਼ਾ ਤੋਂ ਮੇਰਾ ਇੱਕ ਡ੍ਰੀਮ ਸੀ ਉਹਨਾਂ ਨਾਲ ਕੰਮ ਕਰਨ ਦਾ ਬਿਕੋਜ਼ ਉਹਨਾਂ ਨੇ ਪਹਿਲਾਂ ਇੰਨੀ ਸੋਹਣੀਆਂ ਫਿਲਮਸ ਬਣਾਈਆਂ ਮੰਨਤ ਮਿਲਦੀ ਹੈ ਡਾਇਰੈਕਟ ਹੋਰ ਵੀ ਬਹੁਤ ਸਾਰੀਆਂ
ਸੋ ਉਹਨਾਂ ਦਾ ਜਿਹੜੀ ਡਾਇਰੈਕਸ਼ਨ ਹੈ, ਉਹਨਾਂ ਦਾ ਕੰਮ ਕਰਨ ਦਾ ਤਰੀਕਾ, ਉਸ ਤੋਂ ਮੈਂ ਬਹੁਤ ਪ੍ਰਭਾਵਿਤ ਸੀ ਹਮੇਸ਼ਾ ਤੋਂ। ਐਂਡ ਆਈ ਫੀਲ ਬਲੈਸਡ ਕਿ ਮੈਨੂੰ ਚਾਂਸ ਮਿਲਿਆ ਉਹਨਾਂ ਨਾਲ ਕੰਮ ਕਰਨ ਲਈ। ਅਤੇ ਪੰਜਾਬੀ ਬਾਈ ਨੇਚਰ 'ਚ ਮੇਰਾ ਇੱਕ ਬਹੁਤ ਹੀ ਪਿਆਰਾ ਕਿਰਦਾਰ ਹੈ ਐਂਡ ਉਹਦੀ ਜਿਹੜੀ ਇੱਕ ਸਟੋਰੀ ਹੈ ਬਹੁਤ ਹੀ ਵੱਖਰੀ ਸਟੋਰੀ ਹੈ। ਆਈ ਥਿੰਕ ਪੰਜਾਬੀ ਸਿਨੇਮਾ ਜੋ ਸਟੋਰੀ ਹਜੇ ਟੱਚ ਨਹੀਂ ਹੋਈ ਆ, ਉਹ ਕੋਨਸੈਪਟ ਟੱਚ ਨਹੀਂ ਹੋਇਆ। ਸੋ ਬਹੁਤ ਜਲਦ ਸਾਡੀ ਰਿਲੀਜ਼ ਡੇਟ ਅਨਾਊਂਸ ਹੋ ਜਾਏਗੀ ਉਸ ਫਿਲਮ ਦੀ, ਐਂਡ ਆਪਾਂ ਉਹਦੀ ਸਟੋਰੀ ਬਾਰੇ ਜ਼ਿਆਦਾ ਗੱਲ ਨਹੀਂ ਕਰਾਂਗੇ, ਐਂਡ ਦੈਟ ਵੁੱਡ ਬੀ ਅ ਸਰਪ੍ਰਾਈਜ਼। ਕੋਈ ਨਹੀਂ, ਸਸਪੈਂਸ ਰਹਿਣ ਦਿਓ, ਕੁਝ ਚੀਜ਼ਾਂ ਸਸਪੈਂਸ ਵੀ ਅੱਛੀ ਲੱਗਦੀ ਆ। ਹਾਂਜੀ ਬਿਲਕੁਲ, ਹਾਂਜੀ। ਜਿਹੜਾ ਤੁਹਾਡਾ ਗਾਣਾ ਤੇਰੇ ਰੰਗ 9 ਫਰਵਰੀ ਨੂੰ ਰਿਲੀਜ਼ ਹੋ ਰਿਹਾ, ਹਾਂਜੀ, ਕਿਉਂ ਨਾ ਆਪਾਂ ਆਡੀਅੰਸ ਨੂੰ 2 ਲਾਈਨਾਂ ਸੁਣਾ ਦਈਏ, ਥੋੜ੍ਹਾ ਲਾਈਵ ਹੋ ਜਾਏਗਾ ਕਿ ਹਾਂ ਟੀਜ਼ਰ ਦੇਖੋ ਤੇ ਹੁਣ ਲਾਈਵ ਵੀ ਸੁਣ ਲੈਣ ਸਾਡੀ ਆਡੀਅੰਸ। ਟੀਜ਼ਰ 'ਚ ਆਪਣਾ ਦੀਪਿਕਾ ਸਿਰਫ ਆਪਾਂ ਮਿਊਜ਼ਿਕ ਰੱਖਿਆ, ਹਾਂਜੀ, ਉਹ ਮੈਨੂੰ ਕਈ ਮੈਸੇਜਸ ਆਏ ਤੇ ਮਿਊਜ਼ਿਕ ਉਹ ਇਸ ਕਰਕੇ ਰੱਖਿਆ ਤਾਂ ਕਿ ਇੱਕ ਸਸਪੈਂਸ ਬਣਿਆ ਰਹੇ 9 ਫਰਵਰੀ ਨੂੰ ਸਾਰੇ ਪੂਰਾ ਗਾਣਾ ਸੁਣਨ। ਤੇ ਵੋਕਲਸ ਆਪਾਂ ਨਹੀਂ ਰੱਖੇ, ਬਟ ਸਟਿਲ ਆਪਾਂ ਮੁਖੜੇ ਦੀ ਕੁਝ ਲਾਈਨਸ ਸੁਣਾਉਂਦੇ ਹਾਂ, ਹਨਾ? ਬਿਲਕੁਲ। ਤੇਰੇ ਨਾਲ ਦਿਲ ਦੀਆਂ ਜੁੜੀਆਂ ਕੀ ਤਾਰਾਂ, ਕੜੀ ਮੁੜੀ ਸ਼ੀਸ਼ੇ ਮੂਰੇ ਖੁਦ ਨੂੰ ਸ਼ਿੰਗਾਰਾਂ, ਨਾਕਾਂ ਜੋ ਤੇਰੇ ਨੈਣ ਵੇ, ਨਾਕਾਂ ਜੋ ਤੇਰੇ ਨੈਣ, ਮੈਨੂੰ ਲੜੀ ਜਾਂਦੇ ਵੇ, ਮੈਨੂੰ ਲੜੀ ਜਾਂਦੇ ਵੇ, ਮੈਨੂੰ ਲੜੀ ਜਾਂਦੇ, ਕੈਸੇ ਤੇਰੇ ਰੰਗ ਵੇ ਅੜਿਆ। ਬਾਕੀ ਆਪਾਂ ਸਰਪ੍ਰਾਈਜ਼ ਐਲੀਮੈਂਟ ਰੱਖਦੇ ਹਾਂ, ਇਹ ਮੁਖੜੇ ਦੀ ਕੁਛ ਲਾਈਨ ਸੀਗੀਆਂ। ਸੋ ਦੋਸਤੋ, ਤੁਸੀਂ ਪੂਰਾ ਗਾਣਾ ਸੁਣੋਗੇ 9 ਫਰਵਰੀ ਨੂੰ। ਬਹੁਤ ਹੀ ਸੋਹਣਾ ਗਾਇਆ, ਤੁਹਾਡੀ ਆਵਾਜ਼ ਸੱਚੀ ਬਹੁਤ ਜ਼ਿਆਦਾ ਸੋਹਣੀ ਹੈ। ਥੈਂਕ ਯੂ ਸੋ ਮਚ। ਸ਼ੁਰੂ 'ਚ ਦੀਪਿਕਾ ਜਦੋਂ ਸਿਲੈਕਟ ਕਰਨਾ ਸੀਗਾ, ਸੋ ਮੈਂ ਸੋਚਿਆ ਕਿ ਆਪਣੇ ਸਰੋਤਿਆਂ ਲਈ ਇੱਕ ਰੋਮਾਂਟਿਕ ਟਰੈਕ ਲੈ ਕੇ ਆਈਏ ਆਪਾਂ, ਐਂਡ ਇਹ ਟਾਈਮ ਬਹੁਤ ਵਧੀਆ ਹੈ, ਵੈਲੈਂਟਾਈਨਜ਼ ਵੀਕ ਹੈ, ਵੀਕ ਹੈਗਾ। ਸੋ ਜਿੰਨੇ ਵੀ ਆਡੀਅੰਸ, ਜਿਵੇਂ ਕਪਲਸ ਨੇ, ਪਾਰਟਨਰਸ ਨੇ, ਦੋਸਤ ਨੇ, ਹਨਾ, ਉਹ ਇੱਕ ਦੂਜੇ ਨੂੰ ਡੈਡੀਕੇਟ ਕਰ ਸਕਦੇ ਨੇ, ਸਪੈਸ਼ਲੀ ਕੁੜੀਆਂ ਸਭ ਡੈਡੀਕੇਟ ਕਰ ਸਕਦੀਆਂ ਆਪਣੇ ਸਾਰੇ ਲਵਡ ਵਨਸ ਨੂੰ। ਹਾਂਜੀ, ਤੁਸੀਂ ਇਹ ਗਾਣਾ ਸੁਣੋ, ਈਵਨ ਕਿ ਤੁਸੀਂ ਉਵੇਂ ਦਾ ਪੂਰਾ ਡਰੈਸਅਪ ਵੀ ਕਰ ਸਕਦੇ ਹੋ, ਬਹੁਤ ਹੀ ਸੋਹਣੇ ਲੱਗ ਰਹੇ ਦਿਲ ਜੋਰ ਦੀ। ਕਿਸੇ ਨੇ ਮੈਨੂੰ ਜਦੋਂ ਆਪਣਾ 9 ਫਰਵਰੀ ਨੂੰ ਰਿਲੀਜ਼ ਹੋ ਜਾਣਾ ਗਾਣਾ, ਤੁਸੀਂ ਮੈਨੂੰ ਆਪਣੀ ਵੀਡੀਓਜ਼ ਬਣਾ ਕੇ ਭੇਜ ਸਕਦੇ ਹੋ, ਆਪਾਂ ਸ਼ੇਅਰ ਕਰਾਂਗੇ, ਐਂਡ ਡੈਡੀਕੇਟ ਕਰਨਾ ਇੱਕ ਦੂਜੇ ਨੂੰ। ਸੋ ਜਦੋਂ ਬਿਗਨਿੰਗ 'ਚ ਆਪਾਂ ਡਿਸਕਸ ਕਰ ਰਹੇ ਸੀ, ਮੈਂ ਸੋਚਿਆ ਪਰਸਨਲੀ ਕਿ ਇੱਕ ਰੋਮਾਂਟਿਕ ਟਰੈਕ ਲੈ ਕੇ ਆਈਏ, ਹੈ ਨਾ, ਸਪੈਸ਼ਲੀ ਡੈਬਿਊ ਟਰੈਕ ਆਪਣਾ, ਅਤੇ ਬਾਕੀ ਆਉਣ ਵਾਲੇ ਟਰੈਕਸ 'ਚ ਅਲੱਗ ਅਲੱਗ ਵੇਰੀਏਸ਼ਨਸ ਲੈ ਕੇ ਆਵਾਂਗੇ, ਭੰਗੜੇ ਵਾਲੇ ਬੀਟ ਗੀਤ ਵੀ ਆਉਣਗੇ, ਸੈਡ ਗੀਤ ਵੀ ਆਉਣਗੇ, ਸੈਡ ਰੋਮਾਂਟਿਕ ਵੀ ਆਉਣਗੇ। ਸੋ ਆਡੀਅੰਸ ਲਈ ਬਹੁਤ ਸਾਰੀ ਸਰਪ੍ਰਾਈਜ਼ ਹੋਰ ਵੀ ਨੇ, ਬਟ ਫਿਲਹਾਲ ਤੁਸੀਂ ਇਹਨੂੰ ਸੁਣਨਾ ਐਂਡ ਹੁੰਗਾਰਾ ਦੇਣਾ, ਪਿਆਰ ਦੇਣਾ, ਸਪੋਰਟ ਕਰਨੀ ਆ ਜੀ। ਉਦੋਂ ਕਿਵੇਂ ਦਾ ਲੱਗਾ ਜਦੋਂ ਤੁਹਾਨੂੰ ਐਜ਼ ਅ ਫੇਸ ਆਫ ਪੰਜਾਬੀ ਸਿਨੇਮਾ ਇਹ ਅਵਾਰਡ ਦਿੱਤਾ ਗਿਆ? ਬਿਕੋਜ਼ ਇਹ ਇੱਕ ਰਿਸਪੋਂਸਿਬਿਲਿਟੀ ਹੈ ਜਦੋਂ ਤੁਹਾਨੂੰ ਇੱਕ ਅਵਾਰਡ ਮਿਲ ਜੇ ਕਿ ਫੇਸ ਆਫ ਪੰਜਾਬੀ ਸਿਨੇਮਾ, ਉਹਨੂੰ ਅਸੀਂ ਅੱਗੇ ਲੈ ਕੇ ਜਾਣਾ, ਉਸ ਟਾਈਮ ਕਿਵੇਂ ਦੀ ਫੀਲਿੰਗ ਸੀ ਤੁਹਾਡੀ? ਹਾਂ ਬਿਲਕੁਲ, ਅਵਾਰਡਸ ਮੈਨੂੰ ਲੱਗਦਾ ਤੁਹਾਨੂੰ ਇੱਕ ਰੀਇਨਫੋਰਸਮੈਂਟ ਹੁੰਦੇ ਨੇ, ਤੁਸੀਂ ਵਧੀਆ ਕੰਮ ਕਰਦੇ ਹੋ, ਕੁਛ ਅਵਾਰਡਸ ਤੁਹਾਨੂੰ ਮਿਲਦੇ ਨੇ ਤੇ ਉਹ ਸਿਰ ਮੱਥੇ ਹੈ, ਬਿਕੋਜ਼ ਤੁਸੀਂ ਮਿਹਨਤ ਕਰਦੇ ਹੋ ਤਾਂ ਤੁਹਾਨੂੰ ਮਿਲਦੇ ਨੇ, ਕਾਫੀ ਉਹਦੇ ਪਿੱਛੇ ਸੰਘਰਸ਼ ਮਿਹਨਤ ਹੁੰਦੀ ਹੈ। ਸੋ ਜਦੋਂ ਮੈਨੂੰ ਮਿਲਿਆ ਫੇਸ ਆਫ ਪੰਜਾਬੀ ਸਿਨੇਮਾ, ਤੇ ਇੱਕ ਬਹੁਤ ਹੀ ਪ੍ਰਾਊਡ ਮੂਮੈਂਟ ਸੀਗੀ ਐਂਡ ਬਹੁਤ ਅੱਛਾ ਲੱਗਿਆ। ਐਂਡ ਉਹਦੇ ਨਾਲ ਹੀ ਜਦੋਂ ਅਵਾਰਡ ਮਿਲਦਾ ਤਾਂ ਇੱਕ ਹੋਰ ਲੱਗਦਾ ਕਿ ਜ਼ਿੰਮੇਵਾਰੀ ਹੋਰ ਵੱਧ ਗਈ, ਕਿਉਂਕਿ ਆਡੀਅੰਸ ਇੰਨਾ ਪਿਆਰ ਦੇ ਰਹੀ ਹੈ ਐਂਡ ਇੰਡਸਟਰੀ 'ਚੋਂ ਇੰਨਾ ਪਿਆਰ ਮਿਲ ਰਿਹਾ, ਤਾਂ ਹੋਰ ਮਿਹਨਤ ਕਰੀਏ। ਹਾਂਜੀ ਹਾਂਜੀ। ਤੁਸੀਂ ਹੁਣ ਸਿੰਗਿੰਗ 'ਚ ਜਿਵੇਂ ਤੁਹਾਡਾ ਟਰੈਕ ਆ ਰਿਹਾ, ਵੈਸੇ ਤੁਹਾਡਾ ਫੇਵਰੇਟ ਸਿੰਗਰ ਕਿਹੜਾ ਜੇ ਦੇਖਿਆ ਜਾਏ ਤਾਂ? ਬਹੁਤ ਸਾਰੇ ਨੇ ਐਕਚੁਲੀ, ਮੈਨੂੰ ਇਹ ਕੁਐਸਚਨ ਸੱਚੀ ਬੜੇ ਔਖੇ ਲੱਗਦਾ ਹੈ, ਕਿਉਂਕਿ ਮੈਂ ਹਰੇਕ ਨੂੰ, ਆਪਾਂ ਸਿੰਗਿੰਗ ਦੀ ਅਗਰ ਗੱਲ ਕਰੀਏ ਤਾਂ ਹਰੇਕ ਦਾ, ਸਿੰਗਰ ਦਾ ਆਪਣਾ ਸਟਾਈਲ ਹੁੰਦਾ ਗਾਉਂਦਾ ਐਂਡ ਆਪਣੇ ਯੋਨਰ ਹੁੰਦਾ, ਹਨਾ। ਕਈ ਸਿੰਗਰ ਆਪਾਂ ਦੇਖਦੇ ਹਾਂ ਰੋਮਾਂਟਿਕ ਉਹਨਾਂ ਦਾ ਯੋਨਰ ਬਣ ਜਾਂਦਾ, ਕਈ ਬੀਟ ਦਾ ਵਧੀਆ ਕਰਦੇ ਨੇ, ਸੋ ਹਰੇਕ ਦਾ ਆਪਣਾ ਯੋਨਰ ਹੈ। ਜਦੋਂ ਇੱਕੋ ਹੀ ਕੰਪੈਰੀਜ਼ਨ ਦਾ ਟੇਬਲ ਨਹੀਂ ਹੁੰਦਾ ਤਾਂ ਉਹਦੇ ਵਿੱਚ ਚੁਣਨਾ ਬਹੁਤ ਔਖਾ ਹੋ ਜਾਂਦਾ। ਫਿਰ ਵੀ ਕੋਈ ਜਿਵੇਂ ਛੋਟੇ ਹੁੰਦੇ ਤੋਂ ਇਹ ਗਾਣਾ ਬਹੁਤ ਜ਼ਿਆਦਾ ਪਸੰਦ ਸੀ, ਜਿਹਨੂੰ ਬਾਰ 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 ਔਨ ਰਿਪੀਟ ਜਿਵੇਂ ਆਪਾਂ ਕਹਿੰਦੇ ਹਾਂ, ਮੈਨੂੰ ਗੁਰਦਾਸ ਮਾਨ ਜੀ ਦਾ ਛੋਟੇ ਹੁੰਦੇ ਉਹ ਗਾਣਾ ਬਹੁਤ ਪਸੰਦ ਸੀਗਾ ਕਿ ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਉਹਨਾਂ ਦੇ ਕਈ ਗੀਤ ਮੈਨੂੰ ਅੱਛੇ ਲੱਗਦੇ ਨੇ। ਐਂਡ ਅੱਜ ਕੱਲ੍ਹ ਵੀ ਜਿਹੜੇ ਅੱਜ ਕੱਲ੍ਹ ਦੇ ਨਵੇਂ ਸਿੰਗਰਸ ਨੇ ਉਹ ਮੈਨੂੰ ਬਹੁਤ ਅੱਛੇ ਲੱਗਦੇ ਨੇ ਪੰਜਾਬੀ ਇੰਡਸਟਰੀ 'ਚ।
ਆਪਣੇ ਦਿਲਜੀਤ ਦੁਸਾਂਝ ਜੀ ਹੋ ਗਏ ਐਂਡ ਹੈਪੀ ਰਾਏ ਕੁੱਟੀ ਹੋ ਗਏ ਐਂਡ ਕਾਫੀ ਗਿੱਪੀ ਗਰੇਵਾਲ ਜੀ ਹੋ ਗਏ, ਅਮਰਿੰਦਰ ਗਿੱਲ, ਸਰਬਜੀਤ ਚੀਮਾ ਜੀ, ਹੋਰ ਵੀ ਸਾਰੇ ਮੈਨੂੰ ਮਤਲਬ ਸਾਰੇ ਪਸੰਦ ਨੇ ਮੈਨੂੰ, ਬਿਕੋਜ਼ ਮੈਨੂੰ ਲੱਗਦਾ ਹਰ ਸਿੰਗਰ ਹਰ ਆਰਟਿਸਟ ਵਿੱਚ ਇੱਕ ਕੁਛ ਖਾਸ ਹੈ ਹਨਾ। ਤੇ ਈਵਨ ਹਿੰਦੀ ਸਿਨੇਮਾ ਚ ਆਪਾਂ ਗੱਲ ਕਰੀਏ, ਰਾਹਤ ਫਤਿਹ ਅਲੀ ਜੀ, ਬਹੁਤ ਜ਼ਿਆਦਾ ਉਹਨਾਂ ਦੇ ਮੈਨੂੰ ਗੀਤ ਬੇਹੱਦ ਅੱਛੇ ਲੱਗਦੇ ਨੇ, ਅਰੀਜੀਤ ਸਿੰਘ ਜੀ, ਐਂਡ ਬਹੁਤ ਟੈਲੈਂਟ ਹੈ ਹਨਾ ਆਪਣੇ ਇੰਡੀਆ ਇੰਡੀਆ ਚ ਤਾਂ ਬਹੁਤ ਜ਼ਿਆਦਾ ਟੈਲੈਂਟ ਹੈ। ਹਾਂਜੀ, ਤੇ ਇੱਕ ਸਭ ਤੋਂ ਜ਼ਿਆਦਾ ਖਾਸ ਕੁਐਸਚਨ ਕੁੜੀਆਂ ਵੱਲੋਂ ਕਿ ਤੁਸੀਂ ਇੰਨੇ ਸੋਹਣੇ ਕਿਵੇਂ ਹੋ, ਕਿਹੜੀ ਟਿਪਸ ਦੇ ਸਕਦੇ ਹੋ ਕਿ ਸਾਰੀ ਕੁੜੀਆਂ ਨੂੰ, ਹੁਣ ਦੇਖੋ ਵੈਲੈਂਟਾਈਨਸ ਵੀਕ ਵੀ ਆ ਰਿਹਾ, ਤੁਹਾਡਾ ਗਾਣਾ ਵੀ ਆ ਰਿਹਾ, ਹੁਣ ਉਹਨਾਂ ਨੇ ਸੋਹਣੇ ਵੀ ਲੱਗਣਾ, ਕੁਛ ਥੋੜਾ ਜਿਹਾ ਹੋਰ ਟਿਪਸ ਦੇ ਸਕੋ? ਪਹਿਲਾਂ ਤਾਂ ਮੈਨੂੰ ਲੱਗਦਾ ਤੇਰੇ ਰੰਗ ਸੁਣ ਲਿਓ, ਥੋੜੀ ਜਿਹੀ ਖੂਬਸੂਰਤੀ ਜ਼ਿਆਦਾ ਵੱਧ ਜਾਊਗੀ। ਦੋਸਤੋ, ਖੂਬਸੂਰਤੀ ਮੈਨੂੰ ਹਮੇਸ਼ਾ ਲੱਗਦਾ ਕਿ ਇੱਕ ਬੜਾ ਹੀ ਸਬਜੈਕਟਿਵ ਜੀ ਚੀਜ਼ ਹੁੰਦੀ ਆ ਹਨਾ, ਮੈਨੂੰ ਤੁਸੀਂ ਖੂਬਸੂਰਤ ਲੱਗਦੇ ਹੋ, ਸੋ ਇੱਕ ਬਹੁਤ ਹੀ ਪਰਸਨਲ ਜੀ ਚੀਜ਼ ਹੈ, ਐਂਡ ਜਿਹੜਾ ਬੰਦਾ ਸੀਰਤ ਦਾ ਖੂਬਸੂਰਤ ਹੈ, ਮੈਨੂੰ ਲੱਗਦਾ ਸੂਰਤ ਦਾ ਵੀ ਖੂਬਸੂਰਤ ਹੈ, ਤੁਹਾਡੀ ਜਿਹੜੀ ਅੰਦਰਲੀ ਖੂਬਸੂਰਤੀ ਆ ਹਨਾ, ਜਿਸ ਤਰ੍ਹਾਂ ਦੇ ਤੁਸੀਂ ਵਧੀਆ ਇਨਸਾਨ ਹੋ, ਉਹ ਜ਼ਿਆਦਾ ਜ਼ਰੂਰੀ ਹੈ। ਬਾਹਰੋਂ ਤਾਂ ਸੋਹਣੇ ਬੰਦੇ ਸਾਰੇ ਲੱਗਦੇ ਨੇ ਯਾਰ, ਜਵਾਨੀ 'ਚ ਤਾਂ ਸਾਰੇ ਲੱਗਦੇ ਹੀ ਨਹੀਂ ਮੈਨੂੰ ਲੱਗਦਾ, ਸੋ ਬਾਅਦ ਦੇ ਵਿੱਚ ਵੀ ਲੱਗਦੇ ਨੇ ਜਵਾਨੀ ਜੀ ਕਿਉਂ। ਹਾਂਜੀ, ਸੋ ਸਭ ਤੋਂ ਜ਼ਿਆਦਾ ਜ਼ਰੂਰੀ ਗੱਲ ਹੈ ਤੁਹਾਡੀ ਜਿਹੜੀ ਇੰਟਰਨਲ ਬਿਊਟੀ ਹੈ ਉਹ ਬਹੁਤ ਜ਼ਰੂਰੀ ਹੈ, ਆਪਣੇ ਪੋਜ਼ਿਟਿਵ ਰਹੋ, ਖੁਸ਼ ਰਹੋ, ਐਂਡ ਜਿਹੜਾ ਇੱਕ ਨੂਰ ਹੈ ਉਹ ਆਪੇ ਆ ਜਾਏਗਾ। ਤੁਸੀਂ ਆਡੀਅੰਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ? ਮੈਸੇਜ ਦੀ ਸਰੋਤਿਆਂ ਨੂੰ ਇਹੀ ਹੈ ਕਿ ਤੇਰੇ ਰੰਗ ਟਰੈਕ ਆਪਣਾ 9 ਫਰਵਰੀ ਨੂੰ ਆ ਜਾਣਾ ਦੋਸਤੋ, ਅਤੇ ਤੁਸੀਂ ਸਾਰਿਆਂ ਨੇ ਗਾਣਾ ਸੁਣਨਾ ਹੈ, ਉਹ ਹੁਣ ਤੁਹਾਡਾ ਆਪਣਾ ਟਰੈਕ ਹੈ ਜੀ, ਉਹਨੂੰ ਤੁਸੀਂ ਪਿਆਰ ਦੇਣਾ, ਸਪੋਰਟ ਦੇਣੀ ਹੈ ਆਪਣੀ ਪੂਰੀ, ਅੱਗੇ ਤੋਂ ਅੱਗੇ ਸ਼ੇਅਰ ਕਰਦੇ ਰਹਿਣਾ, ਸਭ ਨੂੰ ਫੋਰਵਰਡ ਕਰਿਓ ਐਂਡ ਡੈਡੀਕੇਟ ਕਰ ਸਕਦੇ ਹੋ ਇੱਕ ਦੂਜੇ ਨੂੰ, ਐਂਡ ਬਹੁਤ ਹੀ ਪਿਆਰਾ ਆਡੀਓ, ਬਹੁਤ ਹੀ ਪਿਆਰੀ ਵੀਡੀਓ ਲੈ ਕੇ ਆ ਰਿਹਾ, 9 ਫਰਵਰੀ ਨਹੀਂ ਭੁੱਲਣੀ ਤੁਸੀਂ, 9 ਫਰਵਰੀ ਨੂੰ ਕਰਨੀ ਹੈ, ਜੋ ਵੀ ਤੁਹਾਡੀ ਵੀਡੀਓਜ਼ ਨੇ, ਤੁਹਾਡੀ ਫੀਡਬੈਕਸ ਨੇ, ਉਹ ਤੁਸੀਂ ਮੈਨੂੰ ਮੇਰੇ ਫੇਸਬੁੱਕ ਇੰਸਟਾਗ੍ਰਾਮ ਪੇਜ 'ਤੇ ਦੱਸ ਸਕਦੇ ਹੋ, @diljot ਮੇਰੇ ਯੂਜ਼ਰ ਨੇਮ ਨੇ ਫੋਰ ਫੇਸਬੁੱਕ ਇੰਸਟਾਗ੍ਰਾਮ ਐਂਡ ਟਵਿੱਟਰ, ਅਤੇ ਮੈਂ ਤੁਹਾਨੂੰ ਰਿਸਪੋਂਡ ਕਰੂੰਗੀ, ਐਂਡ ਤੇਰੇ ਰੰਗ ਨੂੰ ਬਹੁਤ ਸਾਰਾ ਪਿਆਰ ਦਿਓ ਅਤੇ ਆਪਣੇ ਰੰਗਾਂ 'ਚ ਰੰਗ ਲਿਓ ਉਹਨੂੰ। ਆਪਣਾ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਦਿਲਜੋਤ ਜੀ, ਸਾਨੂੰ ਸੱਚੀ ਬਹੁਤ ਜ਼ਿਆਦਾ ਅੱਛਾ ਲੱਗਾ ਤੁਹਾਡੇ ਨਾਲ ਗੱਲ ਕਰਕੇ, ਸੱਚੀ ਦੀਪਿਕਾ। ਅਸੀਂ ਫੇਰ ਤੋਂ ਹਾਜ਼ਰ ਹੋਵਾਂਗੇ ਇੱਕ ਨਵੀਂ ਹਸਤੀ ਨਾਲ, ਪਰ ਇੱਕ ਗੱਲ ਜ਼ਰੂਰ ਯਾਦ ਰੱਖਣਾ, 9 ਫਰਵਰੀ ਨੂੰ ਤੇਰੇ ਰੰਗ ਗਾਣਾ ਸਭ ਨੇ ਦੇਖਣਾ ਅਤੇ ਸਭ ਨੇ ਸ਼ੇਅਰ ਕਰਨਾ, ਉਦੋਂ ਤੱਕ ਲਈ ਸੋ ਸਟਾਰ ਡਾਇਰੀਜ਼ ਦੀ ਤਰਫ ਤੋਂ, ਅੱਡੀ ਟੱਪਾ ਮਿਊਜ਼ਿਕ ਦੀ ਤਰਫ ਤੋਂ, ਸਤਿ ਸ਼੍ਰੀ ਅਕਾਲ।